ਅਸਲਾਮ ਵਾਲੇਕੁਮ ਬਰਿਆਮ ਬਿੱਲਾ ਸੀਕ੍ਰੈਟ ਦੀ ਤਰਫੋਂ ਤੁਹਾਡੀ ਖਿਦਮਤ 'ਚ ਹਾਜ਼ਰ ਹਾਂ। ਅੱਜ ਦਾ ਵਲੋਗ ਸਟਾਰਟ ਕਰਨੇ ਹਾਂ ਅਤੇ ਅੱਜ ਅਸੀਂ ਕੌਡੀ ਹੈ ਜੀ, ਸਾਡੇ ਕਰੀਬ ਗਾਓਂ ਦੇ ਨਾਲ ਹੀ ਕਰੀਬ ਇੱਕ ਗਾਓਂ ਹੈ ਅਤੇ ਕੌਡੀ ਆ ਉੱਥੇ, ਅਤੇ ਉੱਥੇ ਜੀ ਪਾਕਿਸਤਾਨ ਦੇ ਜਿਹੜੇ ਮਰੂਫ ਮਸ਼ਹੂਰ ਪਲੇਅਰ ਨੇ ਇੰਟਰਨੈਸ਼ਨਲ ਕਬੱਡਰ, ਉਹ ਆ ਰਹੇ ਨੇ ਅਤੇ ਇੱਕ ਆਪਣੇ ਨਾਜ਼ਰੀਨ ਨਾਲ ਅੱਜ ਸ਼ੇਅਰ ਕਰੀਏ। ਅਤੇ ਤੁਸੀਂ ਸਾਡੇ ਚੈਨਲ ਨੂੰ ਕਰ ਦਿਓ ਸਭ ਤੋਂ ਪਹਿਲੇ ਸਬਸਕ੍ਰਾਈਬ, ਬੈੱਲ ਆਈਕਨ ਦਬਾ ਦਿਓ ਜਿਹੜੇ ਨਵੇਂ ਵੀਵਰ ਨੇ, ਅਤੇ ਪੁਰਾਣੇ ਜਿਹੜੇ ਨੇ ਉਹ ਪਿਆਰਾ ਜਿਹਾ ਕਮੈਂਟ ਕਰਕੇ ਅਤੇ ਵੀਡੀਓ ਐਂਡ ਤੱਕ ਦੇਖਿਓ ਅਤੇ ਸਾਡੇ ਤੁਸੀਂ ਰਹਿਣਾ ਨਾਲ ਨਾਲ। ਅਤੇ ਇਹ ਸਾਰੇ ਗਰਾਊਂਡ ਚੋਂ ਆ ਗਏ, ਫਾਇਦਾ ਕੀ ਭਾਈ ਇਮਰਾਨ, ਬੰਦੇ ਤਾਂ ਸਾਰੇ ਗਰਾਊਂਡ ਚੋਂ ਆ ਗਏ। ਅਸਲਾਮ ਅਲੈਕਮ ਜੀ, ਕੀ ਹਾਲ ਜੀ, ਠੀਕ ਹੋ? ਹੋਰ ਭਲਵਾਨ ਜੀ ਠੀਕ ਠਾਕ ਹੋ? ਹੋਰ ਜਵਾਨਾਂ ਫਿੱਟ ਹੈ? ਕੋਈ ਮੈਸੇਜ, ਕੋਈ ਪੈਗਾਮ? ਪੈਗਾਮ ਇਹ ਹੀ ਹੈ ਭਰਾਵਾ ਕਿ ਸਾਡੀ ਜਿਹੜੀ ਨਈ ਜਨਰੇਸ਼ਨ ਹੈ ਨਾ, ਇਹਨੂੰ ਨਸ਼ਿਆਂ ਤੋਂ ਬਚ ਕੇ ਅਤੇ ਮਿਹਨਤ ਕਰਨੀ ਚਾਹੀਦੀ, ਕਬੱਡੀ ਵੱਲ ਆਉਣਾ ਚਾਹੀਦਾ। ਕਬੱਡੀ ਇੱਕ ਸਿਹਤ, ਆਪਣੀ ਤੰਦਰੁਸਤੀ ਵਾਸਤੇ ਬੰਦਾ ਫਿਟਨੈਸ ਕਰਦਾ। ਬਿਲਕੁਲ, ਇਹ ਪੈਗਾਮ ਹੈ ਮੇਰੇ ਸਾਰੇ। ਮਾਸ਼ਾ ਅੱਲਾਹ ਜੀ ਠੀਕ ਹੋ ਗਿਆ, ਲਵ ਯੂ ਹੋ ਗਿਆ। ਅੱਛਾ ਮਾਸ਼ਾ ਅੱਲਾਹ, ਬਹੁਤ ਅੱਛਾ ਮੈਚ ਹੋ ਰਿਹਾ ਨਾਰੋਵਾਲ ਦੀ ਧਰਤੀ 'ਤੇ। ਇੰਟਰਨੈਸ਼ਨ ਇਹ ਹੀ ਹੈ ਵੀਰ ਜੀ, ਨਸ਼ੇ ਤੋਂ ਬਚਣ। ਅੱਛਾ, ਅਤੇ ਟ੍ਰੇਨਿੰਗ ਕਰਨ ਮਾਸ਼ਾ ਅੱਲਾਹ, ਸਿਹਤ ਬਣਾਉਣ ਆਪਣੀ ਡੋਲੇ ਛੋਲੇ ਅੱਜ ਜਿਸ ਤਰ੍ਹਾਂ ਤੁਹਾਡੇ ਮਾਸ਼ਾ ਅੱਲਾਹ ਚੈੱਕ ਕਰੋ, ਇਸ ਤਰ੍ਹਾਂ ਕਰੋ ਜ਼ਰਾ ਥੋੜ੍ਹਾ ਜਿਹਾ ਠੀਕ ਹੋ ਗਏ। ਇਹ ਜੀ ਪੰਜਾਬ ਦੀ ਸਕਾਫਤ ਹੈ, ਕਲਚਰ ਹੈ, ਠੀਕ ਹੈ। ਅਤੇ ਕੌਡੀ ਅੱਜ ਤੁਹਾਨੂੰ ਅਸੀਂ ਦਿਖਾਉਣੀ ਹੈ, ਅਤੇ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਠੀਕ ਹੈ। ਅਤੇ ਇਹ ਯੰਗ ਮੁੰਡਾ ਆ ਰਿਹਾ ਜੀ, ਚੈੱਕ ਕਰੋ ਮਾਸ਼ਾ ਅੱਲਾਹ। ਹਾਂਜੀ ਭਲਵਾਨ ਜੀ ਠੀਕ ਹੋ? ਇਹ ਜੀ ਕੌਡੀ ਇਸ ਤਰ੍ਹਾਂ ਹੁੰਦੀ ਹੈ ਜੀ, ਇਹ ਪਹਿਲੇ ਕੌਡੀ ਹੋਣ ਤੋਂ ਪਹਿਲਾਂ ਜਿਹੜੇ ਪਲੇਅਰ ਹੁੰਦੇ ਨੇ ਉਹ ਆਪਣੇ ਆਪ ਨੂੰ ਕਰਦੇ ਨੇ ਵਾਰਮ ਅਪ, ਦੌੜਾਂ ਲਾਉਂਦੇ ਨੇ ਤਾਂ ਕਿ ਦੂਸਰੀ ਟੀਮ ਦੇ ਜਿਹੜਾ ਨਾ ਅਪਰਚੁਨਿਟੀ ਮਿਲੇ ਅਤੇ ਉਦੋਂ ਨਾਕਾਮ ਨਾ ਹੋਈਏ, ਠੀਕ ਹੈ। ਅਤੇ ਇਹ ਹੁਣ ਆਪਣੇ ਵਰਦੀ ਦੇ ਵਿੱਚ ਉਹ ਕੀ ਕਹਿੰਦੇ ਨੇ ਰੈਡੀ ਨੇ, ਫੁੱਲ ਰੈਡੀ ਨੇ, ਠੀਕ ਹੈ। ਸਵਾਤ ਸਾਡੇ ਕੋਲ ਮੌਜੂਦ ਨੇ ਪਿੰਡ ਕਾਲਵਾ ਦੇ ਦਿੱਤੀ ਤੇ ਅਹਿਮਦ ਰਜ਼ਾ ਸਾਹਿਬ। ਹਾਂਜੀ ਜੀ, ਕਬੱਡੀ ਸਹੀ ਠੀਕ ਠੀਕ ਠਾਕ? ਕਿੰਨਾ ਚਿਰ ਹੋ ਗਿਆ ਤੁਹਾਨੂੰ ਕਬੱਡੀ ਖੇਡਦੇ? ਛੇ ਸੱਤ ਸਾਲ ਕਬੱਡੀ ਖੇਡਦੇ? ਬਹੁਤ ਸ਼ੁਕਰੀਆ। ਦੂਸਰੀ ਟੀਮ ਵੀ ਆ ਗਈ ਹੈ ਅਤੇ ਮੈਦਾਨ ਸੱਜਣ ਵਾਲਾ ਹੀ ਆ, ਮੇਲਾ ਮੈਚ ਸ਼ੁਰੂ ਹੋਣ ਵਾਲਾ ਹੀ ਆ ਅਤੇ ਮੁਕਾਬਲਾ ਜੱਫਾ ਵੀ ਤੁਹਾਨੂੰ ਦਿਖਾਵਾਂਗੇ।
ਮਾਸ਼ਾਅੱਲਾ ਭਲਵਾਨ ਟੀਮਾਂ ਤੋਂ ਇਹ ਪਹੁੰਚ ਗਈਆਂ ਨੇ, ਠੀਕ ਹੋ ਗਿਆ ਆਪਣਾ। ਕਿੱਥੋਂ ਆਈ ਆ ਤੁਹਾਡੀ ਟੀਮ? ਟੀਮ ਆਈ ਆ ਸਿਆਲਕੋਟ। ਸਿਆਲਕੋਟ ਤੇ ਦੂਸਰੀ ਜਿਹੜੀ ਮੁਖਾਲਫ ਟੀਮ ਉਹ ਆਈ ਆ ਜ਼ੀਰਾਬਾਦ। ਜ਼ੀਰਾਬਾਦ ਅੱਛੀਆਂ ਟੀਮਾਂ ਨੇ ਦੋਸਤ, ਛੇ ਟੀਮਾਂ। ਚਲੋ ਜੀ ਮੈਚ ਵੇਖਣ ਵਾਲਾ ਹੋਏਗਾ ਜੀ। ਸਿਆਲਕੋਟ ਤੋਂ ਇੱਕ ਵਜ਼ੀਰਾਬਾਦ ਤੋਂ ਟੀਮ ਆਈ ਹੈ ਜੀ। ਬਹੁਤ ਸ਼ੁਕਰੀਆ। ਸਟਾਰਟ ਹੁੰਦਾ ਤੇ ਫਿਰ ਜੱਫੇ ਤੇ ਜੱਫਾ ਲੱਗਣਾ। ਜੱਫਾ ਸਮਝਦੇ ਹੋ ਕੀ ਹੁੰਦਾ? ਇੱਕ ਦੂਸਰੇ ਨੂੰ ਜੱਫਦਾ, ਇੱਕ ਨੇ ਕਾਬੂ ਕਰਨਾ ਹੁੰਦਾ ਤੇ ਇੱਕ ਨੇ ਛੁਡਾ ਕੇ ਦੌੜਨਾ ਹੁੰਦਾ, ਉਹ ਹੁੰਦਾ ਜੱਫਾ, ਉਹਨੂੰ ਕਹਿੰਦੇ ਨੇ ਜੀ। ਠੀਕ ਹੋ ਗਿਆ ਉਹ ਜੱਫਾ ਉਹਨੂੰ। ਕੁੱਤਾ ਦੇ ਬਾਹਰ ਕੱਢੋ। ਲਓ ਜੀ ਪਹਿਲਾ ਜੱਫਾ ਜੇ ਹੈ ਮੈਚ ਦਾ ਜੀ। ਲਾਲਾ ਮੁਸ਼ਕਾਲ ਸਾਹਿਬ ਬੱਕਰੀਆਂ ਦੇ ਸਾਡੇ ਸਰਦੇ ਵੀਰ, ਪਹਿਲਾ ਵਾਲਾ ਪਹਿਲੀ ਰੇਡ ਕਮੈਂਡਰ ਦਾ ਨਾਂ ਜੇ ਬਿੱਲੇ ਸ਼ਾਹ, ਜਾਫੀ ਦਾ ਨਾਂ ਜਹਾਂਗੀਰ ਪੱਪੂ, ਭਾਜੀ ਗੱਲ ਸੁਣ ਲਓ ਮੇਰੀ ਸਾਰੀ ਦੁਨੀਆ, ਇਹ ਪਹਿਲੇ ਵਾਲੇ ਨਜ਼ਾਰੇ ਨਹੀਂ ਹੋਣੇ ਕੋਡੀ ਦੇ, ਕੋਡੀ ਇਹ ਸੁਚਲ ਹੋਣ ਰਹੀ ਹੈ, ਕਾਂਟਾ ਕੋਡੀ ਹੈ, ਇਹ ਚੁਨੰਬਰ ਵਾਲੀ ਕੋਡੀ ਹੈ, ਇਹ ਰਲਵੀ ਕੋਡੀ ਨਹੀਂ, ਫਿਕਸ ਕੋਡੀ ਨਹੀਂ, ਫੁੱਲ ਸੁਚਲ ਮੈਚ ਹੈ ਜਿਹੜਾ ਦਿਲ ਕਰੇ ਦੇਖੋ ਜੀ। ਆ ਜਿਹੜੇ ਬੰਦੇ ਅੱਗੇ ਕੈਮਰਾਮੈਨ ਥੋੜਾ ਟੁਰ ਫਿਰ ਕੇ ਆਪਣਾ ਮੋਟੀ ਖੇਲ ਲਾਈਵ ਚੱਲ ਰਿਹਾ ਜੀ ਪੂਰੀ ਦੁਨੀਆ ਤੇ ਜੀ। ਲਾਲਾ ਮਨੀਰ ਸਾਹਿਬ ਜੀ ਬਹੁਤ ਸ਼ੁਕਰੀਆ, ਚੌਧਰੀ ਸੁਹੇਲ ਜੱਟ ਸਾਹਿਬ ਸਾਡੇ ਆ ਗਏ ਸ਼ੁਕਰੀਆ ਬੜੀ ਮਿਹਰਬਾਨੀ ਚੌਧਰੀ ਜਮੀਲ ਜੱਟ ਉਹਨਾਂ ਲੋ ਜਨਾਬ। ਮਜ਼ਬੂਰ ਨੂੰ ਮਜ਼ਬੂਰ ਦੀਆਂ ਖਲੀਲ ਖੁਸ਼ੀ ਅਹਿਮਦ ਰਵਾ ਸ਼ਰਫੀ, ਹੱਥ ਲਾਓ ਯਾਰ ਹੱਥ ਲਾਓ, ਵੀਡੀਓ ਸ਼ੇਅਰ ਕਰਨੀ ਹੈ ਕਬੱਡੀ ਦਾ ਮੈਚ, ਪਿੰਡ ਲੱਗ ਗਿਆ ਜੀ, ਹੱਥ ਲੱਗ ਗਿਆ ਬਾਈ।
ਸ਼ਰਫੀ ਟੱਕਣ ਦੇ ਰਾਜਾ ਲੱਖਣ ਦੇ ਕਬੱਡੀ ਅੱਜ ਤੇ ਸੁੱਚਾ ਗੋਲੀ ਲਓ ਜੀ ਉਧਰ ਮਾਰਾ ਵੇਖ ਕੇ ਹਾਏ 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 ਸੁਣ ਕੇ ਜੀ ਵਕਾਸ ਯਾਰ ਸਾਹਿਬ ਜੀ ਲਓ ਜੀ 2000 ਰੁਪਈਆ ਗੁੱਡ ਯਾਰ ਉਸਤਾਦ ਗੁੱਡ ਰਦਵਾਨ
ਹੱਥ ਲੱਗ ਗਿਆ ਜੀ ਮੇਲੇ ਦੇ ਦੌਰਾਨ ਕਬੱਡੀ ਰੱਖੀ ਹੁੰਦੀ ਹੈ ਅਤੇ ਮੇਲਾ ਹੁੰਦਾ ਅਤੇ ਉਮੀਦ ਹੈ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਏਗੀ। ਵੀਡੀਓ ਅੱਛੀ ਲੱਗੇ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਸਬਸਕ੍ਰਾਈਬ ਸ਼ੁਕਰੀਆ ਲਾਭ।